सत श्री अकाल जी सारिआं नूं। जिवें कि तुहानूं पता ही आ सारिआं नूं कि जिहड़ी अमृतसर दे विच घटना वापरी आ उस तों बाद जिन्ने घटनाक्रम होए ने उहनां नूं लै के लगातार मैनूं लगदा कि हर पंजाबी इहदे उत्ते पूरी जिहड़ी उहदी नज़र बणी हुई आ। अज जिहड़ी घटना हुणे हुणे पता लगी है सोशल मीडिया दे राही कि भाई अमृतपाल सिंह नूं सिंघां वाला जिहड़ा पिंड है जिले मोगे दा उत्थे भारी जिहड़ी पुलिस फोर्स दे नाल उहनूं घेरा पा के उहनूं बंदी बना लिया गया। कहा जा रहा मीडिया दे उत्ते कि उहनूं नज़रबंद कीता गया। देखो ये किसी भी इंसान की आवाज़ नूं दबण दा बहुत गलत तरीका है। असीं ये गल सरकार नूं कहना चाहुंदे आ कि अमृतपाल जलंधर जा रहा सी, जलंधर ना तो कोई वह कुछ तरह की गलबात करन जा रहा भी उत्थे भाई माहौल बिगड़िया होया ते जाने जाके बिगाड़ना, वो एक धार्मिक समागम दे विच जा रहा सी। ते किसे भी इंसान नूं इत्थों दा संविधान, इत्थों दे कानून, इत्थों दा लोकतंत्र जिहड़ा कहिंदे आ, सानूं इह रोकदा नहीं कि कोई भी इंसान धर्म दा प्रचार ना कर सके, सच दा प्रचार ना कर सके, जां जो नशिआं नाल पंजाब दी जवानी मर रही है उहदे बारे ना बोल सके, ना जां कोई पंजाब दे हक्कां दी गल हो रही है उहदे बारे ना बोल सके। सो इह इक तां सरकार नूं देखो इह हले इह गल साफ कर लैणी चाहीदी है सरकार नूं कि जो कतल होया उहदे बारे हले कोई गल स्पष्ट नहीं हुई कि कतल क्यों होया, क्योंकि इह वी गल्लां सामने आ रही हैं कि उह जिहड़ा नौजवान आ जिन्हें कतल कीता है कि उहदी दुकान वी आ उत्थे नेड़े, कपड़े दी दुकान आ उहदी, कोई वो सारा दिन ही कहिंदे उत्थे रहा। यह कतल दे पिछे हले की कारण ने यह हले जांच दा विशा है, यह हले जांच आने वाले दिनों दे विच जदों होणियां उदों गल्लां सामने आउणियां ने। पर अज ही जो कोई 20-50-100 बंदा इकट्ठा हो के लगा उत्थे गल कह रहा कि अमृतपाल दा विच ना नामजद करो जी, मैं हुणी इक सुन रहा सीगा एक चैनल के उत्ते चल रहा कि इस कि सरकार ने यह मंगा मान लिया जी कि अमृतपाल का ना जिहड़ा वह FIR दे विच नामजद किया जाऊगा, बिना जांच किए, बिना पड़ताल किए, बिना इनकुआरी किए। जो उसे 10 बंदिया ने, 20 बंदिया ने, 100 बंदे ने इकट्ठे हुए कहता हाँ जी फलाना बंदा तुसीं नामजद करो, नहीं असीं जी संस्कार नहीं करांगे जी, नहीं अभी सड़कां रोकांगे जी। ये सरकारां ऐ नहीं चलदियां होंदियां। कल नूं कोई भी इत्थे उठ के 1000 बंदा कह दे कि आह काम करो जी, नहीं असीं तां सड़कां ते बैठांगे जी। ये जांच दा विशा है हले। ते नाल मैं इह वी कह देना चाहुंदा कि ये सारी गलबात दे विच्चों जिहड़ा साडा सिख हिंदुआं दा भाईचारा है ये बरकरार हैगा, ते बरकरार रहना चाहिए। जे जिहड़ा कतल होया उस कतल दे पिछे की कहानी आ, मैनूं लगदा कि साडे सारे पंजाबियां नूं उह सारियां सूरी दियां वीडियो भी सुन लैणियां चाहीदियां ने जिहदे पिछे मैनूं लगदा कि कई वारी उहने इत्थों तक भी बोलिया कि मैं उहनां दियां मावां भैणां नाल मैं संबंध बणाऊंगा, ये 2% ने मैं मसल दूंगा, असी मसल देंगे। ये तो बाहर चले गए, इन्हां दियां जनानियां, इन्हां दियां धीआं भैणां, इन्हां दियां बीबियां हुण भईआं नाल संबंध बनाउंदियां ने, इत्थों तक भी बोले हुए बोल ने। ते मैं कहना कि इहदे लई भी सरकार जिम्मेवार आ कि जदों कोई बंदा किसी भी धर्म का बंदा होवे दूजे धर्म के बंदियां नूं इस तरीके नाल टारगेट करदा है, उहदियां धीआं भैणां दे जिहड़ा तुसीं सारे सुन लिओ
आ दोबारा फिर हम सूरी दी वीडियो आ रही तो सुन लियो कि किस तरीके उन्हें बोलिया कि 2% असं अट च लूण के बराबर भी नहीं है, ये झूंगे के बराबर रूंगे के बराबर भी नहीं है, असं मसल देंगे इन्हां दीआं धीआं भैणां दे नाल मैं पैना है, जां इह बाहर चले गए तो इन्हां दीआं जिहड़ियां औरतां ने उन्हां दे नाल इत्थे बहीए गिझे होए ने। मैं उदों सरकार नूं पुछना चाहुंदा कि जदों इह गल्लां बोलियां जा रही सी जां अज बोलियां जा रही ने उदों सरकारां किथे हुंदियां ने। जदों कोई भी बंदा किसी, मैं कहना मैं एक दी गल नहीं करदा, मैं किसी भी बंदे दी गल करदा कि किसी भी धर्म का बंदा जदों किसी दूजे धर्म के बंदे नूं टारगेट करदा, उन्हां दीआं धीआं भैणां तक जांदा, उन्हां नूं मारन की गल करदा, उन्हां नूं जां मरवाउण की गल करदा है, जां उन्हां दे खिलाफ इस तरह के बयान दिंदा है, उदों सरकारां की करदियां ने? कोई परचा नहीं, कोई मुकदमा दर्ज नहीं, कोई जेल नहीं, उल्टा सरकारां ने की किया सिक्योरिटियां देतियां, भी गनमैन लै लो जी, 15 गनमैन लै लो जी, 30 गनमैन लै लो जी, आप नाल थोड़े जिप्सी चलूगी, पायलट चलूगी जी, उल्टा सरकार ने यह काम किया। जदों के सरकार नूं जदों कोई बंदा इस तरह की गलबात करता है तो उस बंदे नूं फड़ के अंदर देना बनता ताकि होर बंदे नूं भी कन्न होण। इहदा इह बहुत सौखा जिहा काम भाल लिया भी कढ़ो चार गालां तो मुड़ के कह लो साडी जिंदगी नूं साडी जान नूं खतरा है तो लै लो 15-20 गनमैन। ये तो बहुत सौखा तरीका है, ये बादलों ने काम शुरू किया उदों आ गनमैन देण दा, फिर कांग्रेस वेले हुण नवीं सरकार वेले यही काम चल पिया। सो पहली बार नहीं तो मैं कहना सरकार नूं इहो जे सारे बंदिआं नूं देनी चाहीदी आ कि जिहड़ा बंदा भाई इस तरह की गलबात करेगा, कोई शब्दावली किसी के खिलाफ बोलूगा माड़ी, वो आदा पढ़िया विचार लो, बख्शा नहीं जाऊगा, गनमैन सिक्योरिटियां भुल जाओ, वो फड़ के असीं अंदर देवांगे। मतलब ही नहीं इहो जिहा माहौल पैदा हो जाए, मतलब ही नहीं हैगा इत्थे कोई कतल हो जाण, यह समझण दी सानूं लोड़ आ। तो इस करके हले जांच का विशा बई, तो मैं खास करके अपने लोगों नूं कहना चाहुंदा कि असीं थल्ले टिप्पणियां च बहुत कुछ करते हुंदे आ, बहुत चंगा, बहुत वधिया बई, वेरी गुड बई, चक दे फट्टे बई, तेरे नाल आ बई, पर जे किते तुहानू कहना चाहुंदा, मैं सारे बैठिआं नूं कहना चाहुंदा जिथे किते भी तुसीं बैठो मेरी गल सुणदे हो, फेसबुकां दे बैठ के नहीं गल बननी, जे एक नौजवान बाहरों आके साडी जवानी नूं नशे छड़ाउण दी गल करदा, साडी नौजवानी सिक्खी नाल जुड़ रही है, साडी नौजवानी अपने इतिहास नाल जुड़ रही है, साडी नौजवानी अपने धर्म नाल जुड़ रही है, वो की माड़ा कर रहा बई? किते तुसीं कहा अमृतपाल दे मूहों सुनिया? मैं सरकार नूं कहना चाहुंदा कदे अमृतपाल दे मूहों यह सुनिया कोई शब्द उहदे बोलदे दा बोलिया उहने कदे भी हाँ असीं तां जी इहनूं मार दिओ जी, उहनूं मार दिओ जी, उहने कदे बोली गल जां उहने किसे नूं उकसाया भड़काया कि असीं इहनूं मारांगे असीं उहनूं मारांगे? तुसी ये बंदा बर्दाश्त नहीं हो रहा, एक नौजवान बर्दाश्त नहीं हो रहा इत्थों ते लोकां नूं, चंदक लोग ने। मैं फिर कहना इत्थे हिंदू सिखां दे विच कोई एड्डी वड्डी गल नहीं हैगी, इत्थे खाड़कूबाद का दौर भी लंघिया, उदों भी ये कहिंदे तां हैगे जिहड़े 5-7 बंदे पंजाब तुरे फिरदे कि देखो जी 35,000 हिंदू मारता जी, 40,000 हिंदू मारता जी बसां तों ला के, उदों भी उह स्टेट ने मरवाया, एजेंसियां ने मरवाए आ बंदे ताकि दोनों फिरकियां दे विच इहनां 'च अग लाओ। अज भी ये काम स्टेट दे ने एजेंसियां दे ने, इत्थे कोई कोई इत्थे हजारां साडे मित्र ने हिंदुआं दे मुंडे ने, कोई मैनूं नहीं लगता कि इत्थे आपस में साडे कोई मरन मारन की गल है जां कोई दिलां दे विच नफरत है जां जहर है, कुछ नहीं हैगी इहदी गल। पर चंद बंदे जिन्हां ने अपनियां रोटियां सेकणियां ने लगातार ये परापे गंडा करके कि इत्थे देखो जी आह हो रहा है, इत्थे आह हो रहा है, मैं उन्हें कहना चाहुंदा कि तुहानू एक भी मैनूं तुसीं जिन्ने भी दीआं गल्लां सुणदे हो एक भी बंदा कोई बंदा यह गल कह दे जिहड़े अज बैठे बोलते आ कि अमृतपाल का नाम आना चाहिए, अमृतपाल का काम है जी, अमृतपाल नूं मिल के आ जी नौजवान, अमृतपाल नूं तां हजारां नौजवान मिलिया होगा, हजारां मिलते ने नौजवान, वह कल नूं जाके हजारां मैनू मिलते हैं आके, हुण जे कल नूं कोई मैनू मैनू आके मिलिया मेरे नाल फोटो भी लहा गया, कोई वीडियो बना गया,
कल कहीं चोरी करता फड़िया गया, कोई डाका मारता फड़िया गया, किसी का कतल करता फड़िया गया, उस मेरा की दोष है बई। अमृतपाल को गया मुंडा, वह कहते वीडियो आ रही ने तो अमृतपाल। सो मैं मेरे हिंदू भरावान भी जो पंजाब रहिंदे ने उन्होंने भी अपील करदा कि सोनू बोलना चाहिए, नहीं पर जिहड़े चंदक बंदे कोई कहिंदा मैं फलाने धड़े का आगू हाँ, मैं फलाने संगठन वाला, मैं फलाने वाला, मैं हाँ रेंज उड गई सी, मैंने लगता कि अपनी गलबात जी विचाले टुटी है, आप दोबारा फिर गलबात शुरू करते हैं। मैं कहना चाहता सीगा कि साढ़े जिहड़े पंजाब दे विच उन्होंने अपील करना चाहुंदा कि यार इहो जिहे बंदियां तों इहो जिहियां बंदियां दीआं गल्लां दे विच आ के अपना मन उधर नूं लिजाया करो। ये बंदे हमेशा अग लाने वाले बंदे ने, लगातार लगातार कुछ होर भी है पांच सत्त इत्थे जिहड़े रेंज कट्टी जाती है वीर मेरा इत्थे, तां अपनी मैं लगता गलबात जिहड़ी रुकदी आ। ते हाँ मैं गल वार वार यही तुहानू कहना चाहुंदा कि इहे जे बंदियां तों गुरेज करो, इहे जिहियां बंद रेंज ही उड़दी है यार। सो रेंज उड़ रही है बई। तो एक मैं होर अपील कर दिया, तो जिहड़े आह मीडिया वाले है शर्म करो, ये शर्म करो, क्यों पंजाब नूं लांबू लाने लगे हुए हैं, लैके भूकना जा रहे कदे मूहरे हो जाने, की कहना चाहुंदे जी, फिर उहदे घरे जाने हो। सोडा बड़ा योगदान आ, जिन्नी ते तुसीं फूस पा रहे हो ना, कहते सोडा बहुत बड़ा योगदान, शर्म करो पंजाब प्रति, माड़ी मोटी कोई अपना फर्ज निभा लो यार। ये जिहड़ा तुसीं काम कर रहे हो ये बहुत माड़ा, ये गलत पासे ले जा रहे हो तुसीं। पर जिहड़ा इहो जी कोई भी गलबात तुहानूं दिखाउणी नहीं चाहीदी, जिहड़ी लगता कि ये गल नूं सुण के लोगों के विच नफरत फैलती है, जहर फैलती है, लोगों च पाड़ा वधदा है, जां कोई भड़काहट वाली गल आ, तुसीं सिर्फ व्यू लैण दी खातर यार तुसीं हिरकदे मूहरे हो जांदे लैके, हाँ जी की कहना चाहुंदे हो जी। ਤਾਂ ਮੈਂ ਇਹ ਗੱਲ ਕਹਿਣੀ ਚਾਹੁੰਦਾ, ਕੱਲ੍ਹ ਇੱਕ ਉੱਥੇ ਨੌਜਵਾਨ ਵੀ ਬੋਲਿਆ ਕਿ ਸਰਦਾਰਾਂ ਨੂੰ ਘਰਾਂ 'ਚੋਂ ਕੱਢ ਕੱਢ ਕੇ ਮਾਰਾਂਗੇ, ਇਹ ਗੱਲ ਉਹਨੇ ਕੱਲ੍ਹ ਬਿਆਨ ਸੀ ਇੱਕ ਨੌਜਵਾਨ ਦੇ। ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਯਾਰ ਕਿ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਹਦੇ ਵਿੱਚ ਉਹਨੂੰ ਮਾਰਨ ਵਾਲਿਆਂ ਦੇ ਵਿੱਚ ਸੱਤ ਅੱਠ ਬੰਦੇ ਹਿੰਦੂ ਸੀਗੇ, ਪਰ ਕੀ ਕਿਸੇ ਸਿੱਖ ਨੇ ਕਿਹਾ ਕਿ ਅਸੀਂ ਹਿੰਦੂਆਂ ਨੂੰ ਘਰਾਂ 'ਚੋਂ ਕੱਢ ਕੇ ਮਾਰਾਂਗੇ। ਸੋ ਇਹੋ ਜਿਹੇ ਬੰਦਿਆਂ ਤੋਂ ਬਚਣ ਦੀ ਲੋੜ ਆ ਪੰਜਾਬੀ, ਉਹ ਬਚਣ ਦੀ ਲੋੜ ਆ, ਇਹ ਭਾਈਚਾਰਾ ਇਹ ਸਾਂਝਾਂ ਸਾਡੀਆਂ ਬਣਾ ਕੇ ਰੱਖਣ ਦੀ ਲੋੜ ਆ, ਇਹੋ ਜਿਹੇ ਬੰਦੇ ਨੇ ਗੱਲਾਂ 'ਚ ਨਾ ਆਓ। ਅਤੇ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਬੰਦਿਆਂ ਨੂੰ ਨੱਥ ਪਾਓ, ਨੱਥ ਪਾ ਕੇ ਇਹਨਾਂ ਬੰਦਿਆਂ ਨੂੰ ਜੇਲ੍ਹਾਂ 'ਚ ਟੱਕੋ, ਇਹਨਾਂ ਨੂੰ ਅਕਲ ਆਵੇ ਵੀ ਕਿਵੇਂ ਕਿਸੇ ਲੋਕਾਂ ਨੂੰ ਇੱਕ ਫਿਰਕੇ ਨੂੰ ਦੂਜੇ ਫਿਰਕੇ ਦੇ ਖਿਲਾਫ਼ ਲੜਾਇਆ ਜਾਂਦਾ। ਅਤੇ ਮੈਂ ਤੁਹਾਨੂੰ ਅਪੀਲ ਕਰਦਾ ਜਿਹੜੇ ਫੱਟੇ ਚੱਕਣ ਵਾਲੇ ਆ, ਹੁਣ ਨੈੱਟ 'ਤੇ ਨਹੀਂ ਪੱਟੇ ਚੱਕਣ ਵਾਲੀ ਗੱਲ ਬਣਨੀ, ਸਿੰਘਾਂ ਵਾਲੇ ਪਹਿਲੀ ਗੱਲ ਦਾ ਜਾਣਾ ਚਾਹੀਦਾ ਹੁਣੀ, ਜਿੰਨੇ ਉੱਥੇ ਨੇੜੇ ਤੇੜੇ ਮੋਗੇ ਜ਼ਿਲ੍ਹੇ ਦਾ ਪਿੰਡ ਆ ਸਿੰਘਾਂ ਵਾਲਾ, ਬਾਘੇ ਪੁਰਾਣੇ ਦੇ ਕੋਲੇ ਆਲੇ ਦੁਆਲੇ ਜਿੰਨੀ ਸੰਗਤ ਮੇਰੀ ਆ ਗੱਲ ਸੁਣਦੀ, ਸਾਨੂੰ ਜਾਣਾ ਚਾਹੀਦਾ, ਸ਼ਾਂਤਮਈ ਤਰੀਕੇ ਨਾਲ ਜਾਣਾ ਚਾਹੀਦਾ, ਜਾਣਾ ਚਾਹੀਦਾ ਸ਼ਾਂਤਮਈ ਤਰੀਕੇ ਦੇ ਨਾਲ। ਉੱਥੇ ਪ੍ਰਸ਼ਾਸਨ ਨਾਲ ਗੱਲ ਕਰਨੀ ਚਾਹੀਦੀ ਆ ਵੀ ਭਾਈ ਦੱਸੋ ਇਹਦਾ ਕੀ ਕਸੂਰ ਹੈ, ਇਹਨੂੰ ਕਿਹੜੀ ਗੱਲ ਤੋਂ ਨਿਰਬੰਧ ਕੀਤਾ ਹੋਇਆ। ਅਤੇ ਜੇ ਆਪਾਂ ਜਿਵੇਂ ਮੈਂ ਖਬਰ ਸੁਣੀ ਅੱਜ ਪੜ੍ਹ ਰਿਹਾ ਮੈਂ ਕਿ ਸਰਕਾਰ ਅੰਮ੍ਰਿਤਪਾਲ ਦੇ ਉੱਤੇ FIR ਦਰਜ ਕਰਨ ਦੀ ਸੋਚ ਰਹੀ ਹੈ, ਤਾਂ ਫਿਰ ਸਾਰੇ ਬੰਦਿਆਂ ਨੂੰ, ਕੋਈ ਬੰਦਾ ਘਰ ਨਹੀਂ ਰਹਿਣਾ ਚਾਹੀਦਾ, ਸਾਰੇ ਬੰਦੇ ਘਰਾਂ ਤੋਂ ਬਾਹਰ ਨਿਕਲੇ ਸੜਕਾਂ 'ਤੇ ਆਉਣੇ ਚਾਹੀਦੇ ਹੈ। ਅਤੇ ਸਰਕਾਰ ਨੂੰ ਪੁੱਛਣਾ ਚਾਹੀਦਾ ਵੀ ਹਾਂ ਦੱਸ ਤੂੰ ਕਿਹੜੇ ਕਿਹੜੇ ਆਧਾਰ ਦੇ ਉੱਤੇ, ਕਿਹੜੇ ਸਬੂਤ, ਕਿਹੜੇ ਤੱਥਾਂ ਦੇ ਉੱਤੇ ਤੁਸੀਂ ਬੰਦੇ ਨੂੰ ਨਾਮਜ਼ਦ ਕਰ ਰਹੇ ਹੋ ਯਾਰ। ਐਂਦਾ ਕੱਲ੍ਹ ਨੂੰ ਸਾਡਾ ਕੋਈ ਵੀ ਨੌਜਵਾਨ ਉੱਠੂਗਾ, ਸਾਡੇ ਹੱਕਾਂ ਦੀ ਗੱਲ ਕਰੂਗਾ, ਅਤੇ ਤੁਸੀਂ ਝੱਕ ਕੇ ਉਹਨੂੰ ਅੰਦਰ ਸੁੱਟ ਦਿਓਗੇ, ਜੇ ਦੂਜੇ 10-50 ਬੰਦੇ ਆ ਕੇ ਤੁਹਾਨੂੰ ਕਹਿ ਦੇਣਗੇ ਵੀ ਹਾਂ ਦੇਖੋ ਜੀ ਹੁਣ ਤੱਕ ਮੈਨੂੰ ਇਹ ਸਰਕਾਰ ਦੱਸ ਦੇ, ਸਰਕਾਰ ਦਾ ਕੋਈ ਨੁਮਾਇੰਦਾ ਦੱਸ ਦੇ ਕਿ ਹੁਣ ਤੱਕ ਅੰਮ੍ਰਿਤਪਾਲ ਦਾ ਇੱਕ ਵੀ ਬਿਆਨ ਉਹਨੇ ਕਿਸੇ ਨੂੰ ਮਰਵਾਉਣ ਦੀ ਗੱਲ ਕੀਤੀ, ਉਕਸਾਉਣ ਦੀ ਗੱਲ ਕੀਤੀ, ਕਿਸੇ ਨੂੰ ਭੜਕਾਉਣ ਦੀ ਗੱਲ ਕੀਤੀ। ਹਾਂ ਉਹਨੇ ਹੱਕ ਦੀ ਗੱਲ ਕੀਤੀ ਹੈ, ਸੱਚ ਦੀ ਗੱਲ ਕੀਤੀ ਹੈ, ਜੋ ਸਾਡੇ 'ਤੇ ਜ਼ੁਲਮ ਹੋਏ ਹੈ ਉਹਦੀ ਦਾਸਤਾਨ ਸੁਣਾਈ ਹੈ, ਜੋ ਆਉਣ ਵਾਲਾ ਸਮਾਂ ਸਾਡੇ 'ਤੇ ਹੋਰ ਆਉਣ ਬੀਤਣਾ ਹੈ, ਆਉਣ ਵਾਲਾ ਸਮਾਂ ਆਉਣਾ, ਉਹਦੀ ਗੱਲ ਸੁਣਾਈ ਹੈ। ਸੋ ਇਸ ਕਰਕੇ ਇਹ ਹੁਣ ਸਾਡੇ ਵੀ ਪਰਖ ਦਾ ਸਮਾਂ,
ਸਾਡੇ ਲਈ ਵੀ ਇਮਤਿਹਾਨ ਦੀ ਘੜੀ ਆ ਵੀ ਅਸੀਂ ਇਕੱਲਾ ਇੱਛੇ ਨਹੀਂ ਹੈਗਾ ਵੀ ਹਾਂ ਫੇਸਬੁੱਕ ਤੇ ਬਾਈ ਤੇਰੇ ਨਾਲ ਹੈ। ਜੇ ਸਰਕਾਰ ਇਹ ਕੰਮ ਕਰਦੀ ਹੈ ਕਿ ਅੰਮ੍ਰਿਤਪਾਲ ਨੂੰ ਇਹ ਕੋਈ ਮੁਕੱਦਮੇ ਦੇ ਵਿੱਚ ਇਹ ਨਾਮਜ਼ਦ ਕਰਦੇ ਆ ਤਾਂ ਬਸ ਵਿਰੋਧ ਕਰਨ ਦੇ ਲਈ, ਸ਼ਾਂਤਮਈ ਤਰੀਕੇ ਨਾਲ ਮੈਂ ਵਾਰ ਵਾਰ ਕਹਿਣਾ, ਸ਼ਾਂਤਮਈ ਤਰੀਕੇ ਨਾਲ ਵਿਰੋਧ ਕਰਨ ਦੇ ਲਈ ਫਿਰ ਸਾਨੂੰ ਸਾਰਿਆਂ ਨੂੰ ਬਾਹਰ ਸੜਕਾਂ 'ਤੇ ਨਿਕਲਣਾ ਪੈਣਾ, ਘਰਾਂ 'ਚ ਵੜ ਕੇ ਨਹੀਂ ਗੱਲ ਬਣਨੀ। ਜੇ ਅੱਜ ਨੌਜਵਾਨ ਉੱਥੇ ਚੱਲ ਕੇ ਸਾਡੇ ਲਈ ਕੋਈ ਲੜਨ ਆਇਆ, ਸਾਡੇ ਹੱਕਾਂ ਦੀ ਗੱਲ ਕਰਨਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਮੈਨੂੰ ਮੰਡੀ ਕਲਾ ਇੱਕ ਨੌਜਵਾਨ ਮਿਲਿਆ, ਜਦੋਂ ਮੇਰੇ 'ਤੇ ਪਰਚਾ ਹੋਇਆ ਤਾਂ ਉਦੋਂ ਪਹਿਲਾਂ ਮੈਂ ਮੰਡੀ ਕਲਾ ਪਿੰਡ ਬੋਲਣ ਗਿਆ, 17-18 ਸਾਲ ਦਾ ਨੌਜਵਾਨ ਮੈਨੂੰ ਮਿਲਿਆ, ਮੈਂ ਬੋਲ ਕੇ ਉਤਰਿਆ, ਕਹਿੰਦਾ ਬਾਈ ਮੈਂ ਅੰਮ੍ਰਿਤ ਛਕ ਲਿਆ। ਮੈਂ ਕਿਹਾ ਬਹੁਤ ਵਧੀਆ ਗੱਲ ਹੈ। ਕਹਿੰਦਾ ਮੈਂ ਚਿੱਟਾ ਪੀਂਦਾ ਸੀ। ਮੈਂ ਕਿਹਾ ਯਾਰ ਕਿਵੇਂ ਛਕਿਆ? ਕਹਿੰਦਾ ਬਾਈ ਮੈਂ ਕੁਛ ਤੈਨੂੰ ਸੁਣਿਆ ਅਤੇ ਕਹਿੰਦਾ ਉਸ ਤੋਂ ਬਾਅਦ ਮੈਂ ਅੰਮ੍ਰਿਤਪਾਲ ਨੂੰ ਸੁਣਿਆ, ਅੰਮ੍ਰਿਤਪਾਲ ਨੂੰ ਸੁਣ ਕੇ ਮੈਂ ਇੰਨਾ ਪ੍ਰਭਾਵਿਤ ਹੋਇਆ ਅਤੇ ਮੈਂ ਗੁਰੂ ਦੇ ਲੜਨ ਲੱਗ ਗਿਆ। ਇਹ ਕੀ ਮਾੜਾ ਕਰ ਰਿਹਾ ਬਾਈ ਸਾਡੇ ਲਈ? ਪਰ ਸਾਡਾ ਫਰਜ਼ ਨਹੀਂ ਬਣਦਾ ਜੇ ਕਿ ਅਸੀਂ ਨਾਲ ਖੜ ਗਏ ਯਾਰ। ਵੈਰੀ ਗੁੱਡ ਵੈਰੀ ਗੁੱਡ, ਇੱਕ ਤਾਂ ਪੰਜਾਬੀ 'ਚ ਲਿਖਿਆ ਕਰੋ, ਤੁਹਾਨੂੰ ਮੈਂ ਪਹਿਲਾਂ ਹੀ ਬਹੁਤ ਵਾਰੀ ਕਿਹਾ, ਕੋਈ ਉੱਠਦਾ ਹੁੰਦਾ? ਸਾਰੇ ਆਪਣੇ ਆਪੋ ਆਪਣਿਆਂ ਨੂੰ ਪਏ ਹੋਏ, ਆਪੋ ਆਪਣੀਆਂ ਕਬੀਲਦਾਰੀਆਂ ਚੁੰਟਣ ਦੇ ਉੱਤੇ, ਆਪੋ ਆਪਣੇ ਜਵਾਕਾਂ ਲਈ, ਆਪੋ ਆਪਣੇ ਮਸਲਿਆਂ 'ਤੇ ਉਲਝੇ ਹੋਏ ਨੇ। ਤਾਂ ਹਰ ਕੋਈ ਕੋਈ ਬੰਦਾ ਉੱਠਦਾ, ਜਿਹੜਾ ਬੰਦਾ ਸਮਾਜ ਦੀ ਗੱਲ ਕਰਦਾ, ਕੌਮ ਦੀ ਗੱਲ ਕਰਦਾ, ਉਹਦੇ ਵਜੂਦ ਨੂੰ ਬਚਾਉਣ ਦੀ ਗੱਲ ਕਰਦਾ, ਜਵਾਨੀ ਨੂੰ, ਸਾਡੀ ਧਰਤੀ ਮਾਂ ਨੂੰ, ਸਾਡੇ ਪੰਜਾਬ ਪੰਜਾਬੀਅਤ ਨੂੰ ਬਚਾਉਣ ਦੀ ਗੱਲ ਕਰਦਾ, ਸਾਡੀ ਕੌਮ ਨੂੰ ਬਚਾਉਣ ਦੀ ਗੱਲ ਕਰਦਾ, ਫਿਰ ਮਗਰੋਂ ਅਸੀਂ ਆਹੀ ਕੁਛ ਹੁੰਦਾ ਜਦੋਂ ਕੋਈ ਮਰ ਜਾਂਦਾ, ਭੋਗਾਂ ਦੇ ਜਾਣ ਜੋਗ ਰਹੇ ਹਾਂ, ਸਟੇਟਸ ਪਾਉਣ ਜੋਗ ਰਹੇ ਹਾਂ, ਟਿੱਪਣੀਆਂ ਕਰਨ ਜੋਗ ਰਹੇ ਹਾਂ, ਦੁੱਖ ਸਾਂਝਾ ਕਰਨ ਜੋਗ ਰਹੇ ਹਾਂ। ਸੋ ਬਾਈ ਜਿਉਂਦੇ ਜੀ ਨਾ ਖੜੋ ਜੇ ਖੜਨਾ, ਜਿਹੜੇ ਅੱਜ ਕਿਉਂਕਿ ਅੱਜ ਸਮਾਂ ਪੰਜਾਬ ਲਈ ਬਹੁਤ ਜ਼ਿਆਦਾ ਮਾੜਾ, ਅਸੀਂ ਚਾਰ ਸਪੇਰੋਂ ਸਾਨੂੰ ਖਤਮ ਕੀਤਾ ਜਾ ਰਿਹਾ, ਸਾਸ਼ਾਂ ਚਾਰ ਸਪੇਰੋਂ ਸਾਡੇ ਚਾਰ ਸਪੇਰੋਂ ਹੋ ਰਹੀਆਂ ਨੇ, ਜਵਾਨੀ ਨਸ਼ਿਆਂ ਨਾਲ ਮਰ ਰਹੀ ਹੈ, ਬਾਹਰ ਨੂੰ ਭੱਜ ਰਹੀ ਹੈ, ਪਾਣੀ ਸਾਡੇ, ਡੈਮ ਸਾਡੇ, ਰਾਜਧਾਨੀਆਂ ਸਾਡੀਆਂ, ਹੱਕ ਸਾਡੇ, ਬੋਲਣ ਦੇ ਉੱਤੇ ਪਾਬੰਦੀ ਸਾਡੇ ਆ, ਦੇਖ ਲਓ ਸਾਡੇ ਸਾਹਮਣੇ ਹੈ, ਬੋਲਣ 'ਤੇ ਪਾਬੰਦੀ ਹੈ ਵੀ ਕੋਈ ਬੰਦਾ ਧਾਰਨ ਸਮਾਗਮ ਨਹੀਂ ਕਰਨ ਜਾ ਸਕਦਾ ਜਲੰਧਰ ਵੀ। ਕਿਉਂ ਬਈ? ਉੱਥੇ ਹੀ ਇਹੋ ਜਿਹੀ ਉੱਥੇ ਆ, ਬਾਹਰ ਜੀ ਕਮਾਲ ਹੈ ਯਾਰ। ਕੱਲ੍ਹ ਨੂੰ ਫਿਰ ਕਹੋਗੇ ਵੀ ਨਹੀਂ ਇਹਦਾ ਬੰਦ ਜਮਾਂ ਹੀ ਬੰਦ ਕਰਾਂਗੇ, ਅਸੀਂ ਤਾਂ ਗੁਰਦੁਆਰੇ 'ਚ ਵੀ ਕਿਸੇ 'ਚ ਬੋਲਣ ਦਿੰਦੇ, ਤੁਹਾਡੇ ਬੋਲਣ ਨਾਲ ਲੋਕਾਂ ਦੇ ਵਿੱਚ ਭੜਕਾਟ ਪੈਦਾ ਹੁੰਦੀ ਹੈ ਜੀ, ਤੁਸੀਂ ਆਪਣੇ ਧਰਮ ਦਾ ਪ੍ਰਚਾਰ ਕਰਨਾ ਬੰਦ ਕਰੋ ਜੀ। ਸੋ ਇਸ ਲਈ ਸਾਡੇ ਲਈ ਇਮਤਿਹਾਨ ਦੀ ਘੜੀ ਹੈ, ਵਾਰ ਵਾਰ ਯੋਧੇ ਸੂਰਮੇ ਲੜਨ ਲਈ ਉੱਠਦੇ ਨਹੀਂ ਹੁੰਦੇ, ਸਬੱਬ ਕਦੇ ਬਣਦੇ ਆ, ਕਦੇ ਕੋਈ ਨੌਜਵਾਨ ਆਉਂਦੇ ਆ ਉੱਠ ਕੇ ਆਪਦੀ ਕੌਮ ਦਾ ਦਰਦ ਨੂੰ ਸਮਝ ਕੇ। ਸੋ ਆਓ ਸਾਡਾ ਅੱਜ ਖੜਨ ਦਾ ਵੇਲਾ, ਅਤੇ ਸਰਕਾਰ ਨੂੰ ਵੀ ਚੇਤਾਵਨੀ ਆ ਸਿੱਧੇ ਰੂਪ ਦੇ ਵਿੱਚ ਵੀ ਜੇ ਬਿਨਾਂ ਜਾਂਚ ਪੜਤਾਲ ਤੋਂ ਬਿਨਾਂ ਉਹ ਤੱਥ ਮੱਥ ਸਿਰਫ ਕਿਸੇ ਇੱਕ ਫਿਰਕੇ ਨੂੰ ਖੁਸ਼ ਕਰਨ ਲਈ, ਚੰਦ ਬੰਦਿਆਂ ਨੂੰ ਖੁਸ਼ ਕਰਨ ਲਈ ਤੁਸੀਂ ਅੰਮ੍ਰਿਤਪਾਲ ਨੂੰ ਨਾਮਜ਼ਦ ਕਰੋਗੇ ਤਾਂ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਤੇ ਇਹ ਗੱਲ ਹਰ ਬੰਦੇ ਨੂੰ ਆਪਣੇ ਦਿਲ ਦਿਮਾਗ ਦੇ ਵਿੱਚ ਬਿਠਾ ਲੈਣੀ ਚਾਹੀਦੀ ਹੈ ਕਿ ਨਹੀਂ ਬਾਈ ਹੁਣ ਸਾਡੇ ਲਈ ਵੇਲਾ ਆ ਗਿਆ। ਹਾਂ ਮੈਂ ਕੋਈ ਭੜਕਾਹਟ ਵਾਲੀ ਗੱਲ ਨਹੀਂ ਕਰਦਾ ਕਿ ਤੁਸੀਂ ਇੱਧਰ ਉੱਤਰੋ, ਇੱਥੇ ਆ ਜਾਓ, ਭੰਨ ਦਿਓ, ਤੋੜ ਦਿਓ, ਨਹੀਂ। ਮੈਂ ਕਹਿੰਦਾ ਸ਼ਾਂਤਮਈ ਤਰੀਕੇ ਦੇ ਨਾਲ ਸਰਕਾਰ ਦੇ ਅੱਗੇ ਇਹ ਅਸੀਂ ਕਤਾਈ ਬਰਦਾਸ਼ਤ ਨਹੀਂ ਕਰਾਂਗੇ ਕਿ ਤੁਸੀਂ ਸਾਡੇ ਇੱਕ ਨੌਜਵਾਨ ਨੂੰ ਜਿਹੜਾ ਸਾਡੇ ਧਰਮ ਦਾ ਪ੍ਰਚਾਰ ਕਰਦਾ, ਸਾਡੇ ਹੱਕਾਂ ਨੂੰ ਬਚਾਉਣ ਦੀ ਗੱਲ ਕਰਦਾ, ਸਾਡੇ 'ਤੇ ਜੁਰਮਾਂ ਦੀ ਗੱਲ ਕਹਾਣੀ ਸੁਣਾਉਂਦਾ, ਉਹ ਦਰਦ ਨੂੰ ਬਿਆਨ ਕਰਦਾ, ਸਾਡੀ ਨੌਜਵਾਨੀ ਲਗਾਤਾਰ ਚਿੱਟਿਆਂ ਨੂੰ ਛੱਡ ਕੇ ਜਿਹੜੀਆਂ ਲਗਾਤਾਰ ਸਰਕਾਰਾਂ ਨੇ ਕੋਸ਼ਿਸ਼ਾਂ ਕੀਤੀਆਂ 15-20 ਸਾਲ ਤੋਂ, ਕੋਸ਼ਿਸ਼ਾਂ ਤਾਂ ਕਿਹੜੀਆਂ ਕੀਤੀਆਂ ਨਹੀਂ ਕੀਤੀਆਂ ਹੁੰਦਾ ਰੁਕ ਜਾਂਦਾ, ਇੱਕ ਨੌਜਵਾਨ ਨੂੰ ਸੁਣ ਕੇ ਸਾਡੇ 15-15-20 ਸਾਲ ਦੇ ਮੁੰਡੇ ਚਿੱਟਾ ਛੱਡ ਰਹੇ, ਰਾਹ ਛੱਡ ਰਹੇ, ਗੁਰੂ ਦੇ ਲੜ ਲੱਗ ਰਹੇ ਆ, ਤਾਂ ਤੁਸੀਂ ਉਹਨੂੰ ਕੱਲ੍ਹ ਨੂੰ ਇਹ ਸੋਚਦੇ ਹੋਗੇ ਫੜ ਕੇ ਬੰਦ ਕਰ ਦਿਆਂਗੇ, FIR 'ਚ ਨਾਮਜ਼ਦ ਕਰ ਦਿਆਂਗੇ, ਇਹ ਬਰਦਾਸ਼ਤ ਨਹੀਂ ਹੋਣਾ। ਅਤੇ ਮੈਂ ਕਹਿੰਦਾ ਕਿ ਹਰ ਬੰਦੇ ਨੂੰ ਬਰਦਾਸ਼ਤ ਨਹੀਂ ਕਰਨਾ ਚਾਹੀਦਾ, ਜੇ ਮਾੜੀ ਮੋਟੀ ਵੀ ਅਣਖ ਗੈਰਤ ਅੰਦਰ ਰੱਖਦੇ ਹੋ, ਕੋਈ ਜਜ਼ਬਾ ਰੱਖਦੇ ਹੋ, ਸਮਝਦੇ ਹੋ ਕਿ ਹਾਂ ਯਾਰ ਇਹ ਸਾਡੀ ਗੱਲ ਕਰਨ ਆਇਆ, ਕੋਈ ਸਾਡੇ ਲਈ ਲੜ ਰਿਹਾ, ਇਹਦਾ ਕੋਈ ਆਪਣਾ ਨਿੱਜੀ ਰੌਲਾ ਨਹੀਂ ਹੈ, ਨਿੱਜੀ ਕੋਈ ਲੜਾਈ ਨਹੀਂ ਹੈਗੀ, ਤਾਂ ਇਸ ਕਰਕੇ ਅਸੀਂ ਵੀ ਪਹੁੰਚ ਰਹੇ ਹਾਂ ਬਾਈ, ਅਤੇ ਨੇੜੇ ਤੇੜੇ ਜਿੰਨੀ ਸੰਗਤ ਹੈ ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਸ਼ਾਂਤਮਈ ਤਰੀਕੇ ਨਾਲ ਜਾ ਕੇ ਪ੍ਰਸ਼ਾਸਨ ਦੇ ਕੋਈ ਵੀ SSP ਖੜਾ, SP ਖੜਾ, DSP ਖੜਾ ਨਾਲ ਗੱਲ ਕਰੋ ਵੀ ਦੱਸੋ ਭਾਈ ਇਹਦਾ ਕਸੂਰ ਕੀ ਹੈ, ਇਹਨੂੰ ਨਜ਼ਰਬੰਦ ਕਿਉਂ ਕੀਤਾ? ਅਤੇ ਕੱਲ੍ਹ ਨੂੰ ਜੇ FIR ਦੇ ਵਿੱਚ ਨਾਂ ਨਾਮਜ਼ਦ ਕਰਦੇ ਹੈ ਤਾਂ ਉਦੋਂ ਬਾਅਦ ਮੈਂ ਜਿੰਨੀਆਂ ਵੀ ਆਹ ਮੂੰਹ 'ਚ ਘੁੰਗਣੀਆਂ ਪਾਈ ਬੈਠੇ ਨਾ, ਜਿੰਨੀਆਂ ਸਿੱਖ ਜਥੇਬੰਦੀਆਂ ਵਾਲੇ, ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ, ਸੰਸਥਾਵਾਂ ਨੇ, ਮੈਂ ਤੁਹਾਨੂੰ ਤੁਹਾਨੂੰ ਸੱਪ ਲੜ ਗਿਆ ਹਾਂ। ਇੰਨੀ ਗੱਲ, ਇਹਨਾਂ ਨੂੰ ਆਈ, ਇਹਨਾਂ ਨੂੰ ਆਈ ਬਿਮਾਰੀ ਪੈ ਜਾਂਦੀ ਆ, ਇਹਨੂੰ ਕੱਤੇ ਦੀ ਬਿਮਾਰੀ ਇਹੋ ਜਿਹੀ ਪੈਂਦੀ ਆ, ਮੌਤ ਇਹੋ ਜਿਹੀ ਪੈਂਦੀ ਆ, ਇਹ ਐਂ ਚੁੱਪ ਹੋ ਜਾਂਦੇ ਆ ਕਿ ਇਹ ਕੱਲ੍ਹ ਆਇਆ, ਇਹਦਾ ਆਪਾਂ ਤੋਂ ਉੱਪਰ ਦੀ ਲੰਘ ਗਿਆ, ਇਹਦਾ ਇੰਨੇ ਬੰਦੇ ਜੁੜ ਗਏ, ਇਹਨੂੰ ਤਾਂ ਇੰਨੇ ਸੁਣਨ ਲੱਗ ਗਏ,
ਆਹੀ ਸਾਨੂੰ ਖੋ ਆਹੀ ਆਹੀ ਸਾਨੂੰ ਬਿਮਾਰੀ ਮਾਰ ਰਹੀ ਹੈ। ਐਸੇ ਸਾਡੀ ਜਿਹੜੀ ਆ ਸਾਡੀ ਜੈਲਸੀ ਵਾਲੀ ਗੱਲ ਨਾ ਜਿਹੜੀ ਸਾਡੇ ਚ ਆਹ ਗੱਲ ਹੈ, ਇਹਦਾ ਇਹਦਾ ਫਾਇਦਾ ਉਠਾ ਰਹੇ ਨੇ ਇੱਥੇ ਵਿਰੋਧੀ ਦੇ ਦੁਸ਼ਮਣ ਨੇ ਤੁਹਾਡੇ ਵੀ, ਹਾਂ ਇਹਦਾ ਪਹਿਲਾਂ ਹੀ ਸ਼ਤਰੋਹਿਤਰੀ ਹੋਣ ਵਾਲੇ ਨੇ, ਇਹ ਆਪਸ ਵਿੱਚ ਇਕੱਠੇ ਹੋ ਹੀ ਨਹੀਂ ਸਕਦੇ। ਸਾਡੇ ਕੋਲ ਕੋਈ ਬੋਲਿਆ ਕਿਉਂ ਨਹੀਂ ਬੋਲ ਰਹੇ ਵੀ ਅਸੀਂ, ਕਿਉਂ ਨਹੀਂ ਸਾਡੇ ਕਾਲਤਾ ਸਿੰਘ ਜ਼ਿਆਦਾ ਬੋਲ ਰਿਹਾ, ਕਿਉਂ ਨਹੀਂ ਐਸ ਜੀ ਪੀ ਸੀ ਪ੍ਰਧਾਨ ਬੋਲ ਰਿਹਾ, ਕਿਉਂ ਨਹੀਂ ਹੋਰ ਜਿੰਨੀਆਂ ਵੀ ਸਾਡੇ ਕੋਈ ਦਲ ਪੰਥ ਨੇ, ਕੋਈ ਹੋਰ ਜਿਹੇ ਬੰਦਿਆਂ ਨੇ, ਸੰਸਥਾਵਾਂ ਨੇ ਜਿੰਨੀਆਂ ਵੀ ਬਣੇ, ਕਿਉਂ ਨਹੀਂ ਬੋਲ ਰਹੇ ਵੀ ਤੁਸੀਂ ਸਾਡੇ ਕਿਵੇਂ ਬੰਦੇ ਨੂੰ ਕਿਸੇ ਨੌਜਵਾਨ ਨੂੰ ਨਜ਼ਰਬੰਦ ਕਰ ਦਿਓਗੇ ਬਈ, ਕਿਵੇਂ ਤੁਸੀਂ ਬਿਨਾਂ ਗੱਲ ਤੋਂ ਵੀ ਪੜਤਾਲ ਨਹੀਂ ਕੀਤੀ, ਲੈਣਾ ਨਹੀਂ ਦੇਣਾ ਨਹੀਂ, ਸਿਰਫ ਇੰਨੀ ਗੱਲ ਕਰਕੇ ਵੀ ਆਹ ਨਾ ਹੋ ਜੇ ਉਹ ਨਾ ਹੋ ਜੇ ਤੁਸੀਂ ਚੱਕ ਕੇ ਉੱਥੇ ਜਾ ਕੇ ਇਹ ਕਹਿ ਦਿਓ ਕਿ ਹਾਂ ਜੀ ਅਸੀਂ ਐਫ ਆਈ ਆਰ 'ਚ ਨਾਮਜ਼ਦ ਕਰ ਦਾਂਗੇ, ਐਂ ਕਿਵੇਂ ਹੋ ਜੇ ਨਾਮਜ਼ਦ, ਕੋਈ ਪੜਤਾਲ ਨਹੀਂ, ਕੋਈ ਲੈਣਾ ਨਹੀਂ, ਉਹਨੂੰ ਅੱਜ ਰਿਮਾਂਡ 'ਤੇ ਲਿਆ, ਇਹ ਕੋਈ ਦਲੀਲ ਆ? ਐਂ ਤਾਂ ਫਿਰ ਤੁਸੀਂ ਕਿਸੇ ਦੀ ਵੀ ਆਵਾਜ਼ ਨਹੀਂ ਇੱਥੇ ਬੋਲਣ ਦੇਣਾ, ਕਿਸੇ ਨੂੰ ਵੀ ਸਾਰਿਆਂ ਬਾਜੇ ਨਹੀਂ ਦੱਬਦੇ ਹੋਵੇ, ਸਾਰਿਆਂ ਨੂੰ ਤੁਸੀਂ ਮਾਰਨ ਦੀ ਕੋਸ਼ਿਸ਼ ਕਰੋਗੇ? ਕੋਈ ਹੋ ਰਹੀ ਹੈ ਇਹ ਮੁਲਕ ਦੇ ਅੰਦਰ ਇਹੀ ਕੁਛ ਹੋ ਰਿਹਾ, ਜਿਹੜਾ ਬੰਦਾ ਵੀ ਗੱਲ ਕਰਦਾ ਉਹਨੂੰ ਚੱਕ ਕੇ ਜੇਲ੍ਹ 'ਚ ਜਾਂ ਉਹਨੂੰ ਮਰਵਾ ਦਿਓ। ਬਾਕੀ ਸਾਡੇ ਲੋਕ ਠੀਕ ਹੈ, ਵਹਿਗੁਰੂ ਥੱਲੇ ਲਿਖ ਕੇ ਕਿਸੇ ਕੋਈ ਮੌਤ ਹੋ ਜਾਂਦੀ ਹੈ ਉਹਦੇ ਭੋਗ 'ਤੇ ਜਾ ਕੇ ਚੁੱਪ ਹੋ ਜਾਂਦੇ ਆ। ਐਂ ਨਹੀਂ ਬਾਈ ਗੱਲ ਬਣਨੀ, ਮੈਂ ਤੁਹਾਨੂੰ ਫਿਰ ਕਹਿਣਾ, ਐਂ ਨਹੀਂ ਗੱਲ ਬਣਨੀ। ਉੱਠੋ ਯਾਰ, ਜੇ ਇਸ ਤਰ੍ਹਾਂ ਸਰਕਾਰ ਧੱਕਾ ਕਰਦੀ ਹੈ ਤੁਹਾਨੂੰ ਉੱਠਣਾ ਚਾਹੀਦਾ, ਤਾਂ ਜੁੱਤੀਆਂ ਮਾਰੋ, ਇਹਨਾਂ ਨੂੰ ਲਾਹਣਤਾ ਪਾਓ ਆ ਚੈਨਲ ਵਾਲਿਆਂ ਨੂੰ, ਆ ਜਿਹੜੇ ਚੰਦ TRP ਦੀ ਖਾਤਰ, ਵਿਊ ਇਕੱਠੇ ਕਰਨ ਦੀ ਖਾਤਰ ਇਹੋ ਜਿਹੀਆਂ ਭੜਕਾਟ ਵਾਲੀਆਂ ਖਬਰਾਂ, ਰਿੱਖ ਦੇ ਮੂੰਹ ਦੇ ਵਿੱਚ ਆ ਕੇ ਭੂਕਣਾ ਦੇ ਕੇ, ਉਹ ਇਹ ਦੇਖੋ ਜੀ ਫਲਾਉਣਾ ਕਿੰਨਾ ਰੋ ਰਿਹਾ ਜੀ, ਫਲਾਉਣਾ ਐਂ ਕਰ ਰਿਹਾ ਜੀ, ਉਹ ਕਰ ਰਿਹਾ, ਉਹ ਕੋਈ ਉਹ ਹੋਰ ਚਾਰ ਗਾਲਾਂ ਕੱਢਦਾ, ਅੱਗੋਂ ਦੂਜੇ ਪਾਸੇ ਜਿਹੜਾ ਦੂਜਾ ਫਿਰਕਾ ਉਹਨੂੰ ਸੁਣ ਕੇ ਹੋਰ ਗੱਲ ਭੜਕਾਟ ਜਾਂਦੀ ਹੈ। ਇਹ ਸਰਕਾਰ ਨੇ ਹੱਥ ਮਾਰਿਆ, ਜਿੰਨਾ ਮੀਡੀਆ ਦੇ ਉੱਤੇ ਜਿੰਨੇ ਮੀਡੀਆ ਨੇ ਗੰਦ ਪਾਇਆ, ਇਹ ਸਾਰੇ ਮੀਡੀਆ ਦੇ ਇਹਨਾਂ ਦੇ ਵੀ ਪਰਚੇ ਲੈਣਾ ਬਣਦਾ। ਉਹ ਸਾਨੂੰ ਉਹਦੇ ਸਵਾਲ ਕਰਨ ਲੱਗ ਗਏ ਚੰਡੀਗੜ੍ਹ ਕਿ ਜੀ ਤੁਸੀਂ ਸਾਡੇ ਬਾਰੇ ਐਂ ਬੋਲਦੇ ਆ, ਇਸ ਕਰਕੇ ਬੋਲਦੇ ਆ। ਹੁਣ ਤੁਸੀਂ ਆਪਣੀ ਕਰਤੂਤ ਆਪ ਦੇਖ ਲਿਓ ਕਿ ਤੁਸੀਂ ਆ ਪਹਿਲੇ ਦੋ ਦਿਨਾਂ ਦੇ ਵਿੱਚ ਕਿੰਨੀ ਅੱਗ ਲਾਈ ਹੈ ਤੇ ਕਿੰਨਾ ਫੂਸ ਪਾਇਆ ਕਿਤੇ। ਸੋ ਆਓ ਬਾਈ, ਮੈਂ ਜਥੇਬੰਦਕਾਂ ਨੂੰ ਵੀ ਕਹਿਣਾ, ਮੈਂ ਹਰ ਉਸ ਇਨਸਾਨ ਨੂੰ ਕਹਿਣਾ ਜੋ ਇਸ ਪੰਜਾਬ ਨੂੰ, ਪੰਜਾਬੀਅਤ ਨੂੰ ਪਿਆਰ ਕਰਦਾ, ਉਹ ਕਿਸੇ ਵੀ ਕਮਿਊਨਿਟੀ ਦਾ ਹੋਵੇ, ਹਿੰਦੂ ਹੋਵੇ, ਸਿੱਖ ਹੋਵੇ, ਮੁਸਲਮਾਨ ਹੋਵੇ, ਕਿ ਯਾਰ ਨਹੀਂ ਇੱਥੇ ਸਾਂਝੀਵਾਲਤਾ ਦੀ ਗੱਲ ਹੋ ਰਹੀ ਹੈ, ਭਾਈਚਾਰੇ ਦੀ ਗੱਲ ਹੋ ਰਹੀ ਹੈ, ਕੋਈ ਵੀ ਬੰਦਾ ਇੱਥੇ ਨਹੀਂ ਚਾਹੁੰਦਾ, ਕੋਈ ਬੰਦਾ ਇੱਥੇ ਹਿੰਦੂਆਂ ਦੇ ਖਿਲਾਫ ਨਹੀਂ ਹੈਗਾ, ਪਰ ਚੰਦ ਬੰਦੇ ਇੱਥੇ ਜਿਹੜੇ ਹੈਗੇ ਆ, ਜਿਹੜੇ ਲਗਾਤਾਰ ਇਹ ਪ੍ਰਾਪੇ ਗੰਡਾ ਲਗਾਤਾਰ ਇਹ ਪ੍ਰਚਾਰ ਕੀਤਾ ਗਿਆ, ਦੇਖੋ ਜੀ ਇਹ ਤਾਂ ਜੀ ਸਾਡੇ ਐਂ ਖਿਲਾਫ਼ ਬੋਲਦਾ, ਸਾਡੇ ਐਂ ਖਿਲਾਫ਼ ਬੋਲਦਾ, ਸਾਡੇ ਉਹ ਬੋਲਦਾ, ਸਾਡੇ ਆਹ ਬੋਲਦਾ, ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਬੈਠ ਕੇ ਅੱਗ ਲਾ ਰਹੇ ਨੇ, ਭੜਕਾ ਰਹੇ ਨੇ, ਮਾਹੌਲ ਖਰਾਬ ਕਰ ਰਹੇ ਨੇ, ਤੇ ਇਹਨਾਂ ਨੂੰ ਸਰਕਾਰ ਨੇ ਖੁੱਲ੍ਹਾ ਛੱਡਿਆ ਹੋਇਆ, ਵੀਹ ਪੰਦਰਾਂ ਗੰਨਮੈਨ ਦੇ ਕੇ ਨਾਲ ਪਾਇਲਟ ਦੇ ਕੇ ਗੱਡੀਆਂ, ਤੇ ਉਹਨਾਂ ਦੇ ਹੋਰ ਹੌਂਸਲੇ ਵੱਧ ਗਏ ਕਿ ਦੇਖੋ ਸਰਕਾਰ ਨੇ ਆਪਣੀਆਂ ਸਕਿਉਰਟੀਆਂ ਥਾਂ 'ਤੇ ਖੁੱਲ੍ਹ ਕੇ ਬੋਲਾਂਗੇ। ਉਹਨਾਂ ਨੂੰ ਦੇਖ ਕੇ 10 ਹੋਰ ਖੜੇ ਹੋ ਜਾਂਦੇ ਨੇ ਕਿ ਕੱਢੋ ਸਿੱਖਾਂ ਨੂੰ 4 ਗਾਲਾਂ, ਕੱਢੋ ਸਿੱਖਾਂ ਨੂੰ 10 ਗਾਲਾਂ, ਕਹੋ ਇਹਨਾਂ ਦੇ ਬਾਰੇ, ਇਹਨਾਂ ਨੇ ਧੀਆਂ ਭੈਣਾਂ ਬਾਰੇ ਸਾਨੂੰ ਸਕਿਉਰਟੀਆਂ ਮਿਲਣਗੀਆਂ। ਉਹ ਹੌਂਸਲਾ ਹੋਰ ਵੱਧਦਾ, ਉਹਦੇ ਵਿੱਚੋਂ ਆਹ ਚੀਜ਼ਾਂ ਨਿਕਲਦੀਆਂ ਨੇ, ਜਿਹੜੇ ਆ ਕਤਲ ਨੇ ਨਾ, ਇਹ ਸੋਚੋ, ਹਰ ਬੰਦੇ ਨੂੰ ਸੋਚਣਾ ਚਾਹੀਦਾ, ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਇਹੋ ਜਿਹੇ ਕਤਲ ਹੁੰਦੇ ਕਿਉਂ ਨੇ, ਉਹ ਕਿੱਥੋਂ ਸ਼ੁਰੂਆਤ ਹੁੰਦੀ ਆ, ਤੇ ਜੇ ਆਹੀ ਕਿਤੇ ਪਹਿਲਾਂ ਕੀਤਾ ਹੁੰਦਾ ਸਰਕਾਰ ਨੇ ਫੜ ਕੇ ਜਿੰਨੇ ਬੰਦੇ, ਮੈਂ ਕਹਿੰਦਾ, ਮੈਂ ਫਿਰ ਵਾਰ ਵਾਰ ਕਹਿਣਾ, ਕੋਈ ਕਿਸੇ ਵੀ ਧਰਮ ਦਾ ਬੰਦਾ ਕਿਸੇ ਵੀ ਧਰਮ ਦੇ ਖਿਲਾਫ ਬੋਲਦਾ, ਉਹਦੀਆਂ ਧੀਆਂ ਭੈਣਾਂ ਨੂੰ ਗਲਤ ਬੋਲਦਾ, ਉਹ ਬੰਦੇ ਨੂੰ ਫੜ ਕੇ ਸਰਕਾਰ ਅੰਦਰ ਕਰੇ। ਪਰ ਜੇ ਕੋਈ ਧਰਮ ਦਾ ਪ੍ਰਚਾਰ ਕਰਦਾ, ਹੱਕਾਂ ਦੀ ਗੱਲ ਕਰਦਾ, ਜ਼ੁਲਮਾਂ ਦੀ ਕਹਾਣੀ ਦੱਸਦਾ, ਆਉਣ ਵਾਲੇ ਸਮੇਂ ਦੇ ਵਿੱਚ ਕੌਮ ਨੂੰ ਸੁਚੇਤ ਕਰਦਾ, ਨੌਜਵਾਨ ਨੂੰ ਨਸ਼ੇ ਨੂੰ ਦੂਰ ਕਰਦਾ, ਤੇ ਉਹਨੂੰ ਤੁਸੀਂ ਫੜ ਕੇ ਅੰਦਰ ਦਿਓ, ਇਹ ਨਹੀਂ ਹੈ। ਸੋ ਮੈਂ ਫਿਰ ਕੀਰਤ ਇਹੀ ਕਹਿਣਾ, ਜਿੰਨੇ ਵੀ ਆਲੇ ਦੁਆਲੇ ਮੇਰੀ ਸੰਗਤ ਮੇਰੀ ਗੱਲ ਸੁਣ ਰਹੀ ਹੈ, ਸਿੰਘਾਂ ਵਾਲੇ ਪਿੰਡ ਵੱਧ ਤੋਂ ਵੱਧ, ਅਤੇ ਫੌਰੀ ਤੌਰ 'ਤੇ ਜਿੰਨੀਆਂ ਸਾਡੇ ਸਰਮੌਲ ਸੰਸਥਾ SGPC ਅਕਾਲ ਤਖ਼ਤ ਸਾਹਿਬ ਤੋਂ ਇਹ ਬਿਆਨ ਆਉਣੇ ਚਾਹੀਦੇ ਵੀ ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਾਂਗੇ। ਦੇਖੋ ਕਤਲ ਹੋਇਆ, ਉਹਦੀ ਜਾਂਚ ਚੱਲ ਰਹੀ ਹੈ, ਪੁਲਿਸ ਕਰ ਰਹੀ ਹੈ, ਕਤਲ ਕਿਉਂ ਹੋਇਆ, ਕੀ ਕਿਵੇਂ ਹੋਇਆ, ਇਹ ਹਲੇ ਜਾਣ ਦਾ ਵਿਸ਼ਾ ਹੈ। ਪਰ ਅੱਜ ਹੀ ਤੁਸੀਂ ਕਿਸੇ ਬੰਦਿਆਂ ਦੇ ਪ੍ਰਭਾਵ ਹੇਠ ਆ ਕੇ ਕਿਸੇ ਨੌਜਵਾਨ ਨੂੰ ਗ੍ਰਿਫਤਾਰ ਕਰ ਲਓ, ਕਿਸੇ ਨੂੰ ਨਜ਼ਰਬੰਦ ਕਰ ਲਓ, ਕਿਸੇ ਨੂੰ ਧਾਰਮਿਕ ਸਮਾਗਮ ਤੋਂ ਰੋਕ ਲਓ, ਇਹ ਬਰਦਾਸ਼ਤ ਨਹੀਂ ਹੋਣਾ। ਸੋ ਮੇਰਾ ਵੀਰ, ਮੈਂ ਫਿਰ ਤੁਹਾਨੂੰ ਵਾਰ ਵਾਰ ਕਹਿਣਾ, ਇਕੱਲੀਆਂ ਟਿੱਪਣੀਆਂ ਦੇ ਅਸੀਂ ਤਕਸੀਮਤ ਨਾ ਰਿਹਾ ਕਰਕੇ, ਅਸੀਂ ਜੇ ਕਿਤੇ ਗੱਲ ਵਾਪਰਦੀ ਹੈ
जिस तरीके दे नाल मैं पंजाब दा ऋणी हाँ, इस सरकार ने झूठा मुकदमा दिता सीगा दर्ज किया है मेरे ते, तो तुसीं सारा पंजाब मेरे नाल आके खड़ गया सी महाराज की धरती दे उत्ते, ते सरकार नूं परचा वापस लेना पै गया सी। इह हुंदी आ लोकां दी ताकत, साडे इक ही ताकत आ बई, एक हो जाओ यार, असीं कल्ले कल्ले मर रहे हैं, छत्तर खा रहे हैं, जलील हो रहे हैं, एक हो जाओ। साडे मसले, साडी ईगो, साडा हंकार, साडी जैलसी जिहड़ी ही करदे आ, एड्डी वड्डी नहीं आ, साडियां चौधरां एड्डियां वड्डियां नहीं आ, जिड्डा मसला वड्डा अज पंजाब ते बणिया होया, जिड्डे जिन्नी सानूं पंजाब लिया एक होण दी लोड़ आ। जे मैं शर्त करदा जिन्ने बंदे बोलदे आ रोह चैनलां दे उत्ते गाला कढ़दे आ बैठ के सिखां नूं, ये सारे फड़ के अंदर दे दो, जी एक भी वारदात वापर गई पंजाब तां मैनूं कह दो नहीं कि होणा, को कख नहीं होणा, सारे शह होके चड्डा पू दे घर बढ़ जाएंगे, जिहड़े हुण ऐ चांबल चांबल के बोलते होंगे चैनलों से बैठ के कमरे च, बाहर तो निकलना नहीं, चैनलों से बैठ के प्रचार प्रापे कहना लोगों ने मन जहर भरी जाते, नफरत भरी जाते, उन्हें नतीजे फरहे रूप निकलते हैं। तो जे पंजाब इस लांबू तो इस अग तो बचाना चाहते हैं, मैं मुसलमानों हिंदुओं सिखा भी अपील करदा, भाईचारक सांझ बना के रखियो, इन्हां दीआं गल्लां च ना आयो, इन्हां प्रकाश च ना आयो, चंद बंदे ने, मैं फिर कहना चंद बंदे ने जिहड़े लगातार 15-20 साल तो लांबू ला रहे हैं, पहले बादलों ने खुले छड़ के रखे, फिर कांग्रेस ने खुले छड़े, हुण खुले छड़े होए सरकार दे, एक थले लिखदा बई के चैनलों का बाईकाट करो, बिल्कुल करना चाहिए, इन्हों का बाईकाट करो, इन्हों का बाईकाट भी करो, इन्हों घेर के पुछो सवाल, मिल जाएंगे तुम इतने फिरते रहेंगे भी, दसो बई तुम आज जो काम कर रहे हो, जो काम 80-90 के दौर के कुछ मीडिया ने किया, लगातार अग से फूस पा के उन्होंने भांबड़ बनाया, अजो काम इतने मैं लगता कि 80% मीडिया जो होने वाला, जोड़ा कहना असं पंजाब के हितैषी हाँ, पंजाब पक्षी हैं, असं पंजाब बचाना चाहते, 80% मीडिया व्यू लैन की खातर, चंद छिलड़ कट्ठे करने की खातर इन्हों अग ला रहे, मसले को भड़का रहे। वाहिगुरू जी का खालसा, वाहिगुरू।